हेलो एवरीवन, वेलकम यू ऑल बैक। सो आप एग्रीकल्चर दे 12 पार्ट्स डिस्कस कर चुके हैं, डिटेल्ड एक्सप्लेनेशन भी आप फर्स्ट जेडे आई थिंक 6-7 पार्ट्स डिस्कस की है, एंड आप हम एमसीक्यू सीरीज शुरू की हुई है एंड जल्दी ही कवर होने वाला है सिलेबस पूरा। एमसीक्यूज जितने भी इंपॉर्टेंट है हमें सारे कवर करवा देते हुए ऑलमोस्ट था, बट थोड़े जेडे रह गए वो भी कवर हो जाएंगे जल्दी इसे वीकेंड के विच। सो जिहड़े पंजाब जीके दे क्वेश्चंस है, बहुत इंपोर्टेंट क्वेश्चंस जिहड़े मैं पाए हुए है, उन्हां दी पूरी प्लेलिस्ट दा लिंक जिहड़ा मैं डिस्क्रिप्शन बॉक्स दे विच दे दित्ता है, एंड फेसबुक पेज दा लिंक भी मैं दे दित्ता डिस्क्रिप्शन बॉक्स दे विच। सो उस ते जाके तुसी कोई भी क्वेरी है, कुछ भी पूछना दसना तुसी उत्थे पूछ सकदे हो, एंड तुसी उत्थे क्वेश्चंस भी देख सकदे हो, कंप्यूटर दे क्वेश्चंस साइड बाय साइड तुसी कर सकते हो, एंड जेड़ा भी उत्थों दी करदा है क्वेश्चंस उत्थे रिव्यू जरूर दिओ, पेज ते रिव्यू देना ना भुल्यो। सो लेट स्टार्ट। सॉइल फर्टिलिटी इज रिड्यूस ड्यू टू कंटिन्यूअस क्रॉपिंग, इम्बैलेंस यूज ऑफ फर्टिलाइजर्स, ओवर इरीगेशन, पुअर ड्रेनेज। सो ए कंटिन्यूअस क्रॉपिंग इज़ द करैक्ट आंसर। जदों आपां कोई भी एक क्रॉप नू कंटिन्यूसली सेम फील्ड ते उगाने रहने, आपां चेंज नहीं करते, उदों की सॉइल दी फर्टिलिटी घट जाती है। इन शुगरकेन वीट इंटरक्रॉपिंग, शुगरकेन इज़ प्लांटेड इन द मंथ ऑफ। सो इंटरक्रॉपिंग फेयर वर्ड आ गया। सो तुहानू मैं जिन्नी वारी भी वर्ड्स मेन आते हैं तुहानू मैं इसलिए एक्सप्लेन करती हाँ ताकि वो तुहाडे माइंड च परमानेंटली एडजस्ट हो जान, फिर तुहानू कभी भी चीज़ा भुलनगियां नहीं। जो रिपीटडली तुसी उहनू सुनी जाओगे, रिपीटडली तुहानू मैं नाल दसी जाऊँगी, फिर वो चीज़ा पक्कियां हो जांदियां, नाले इंपोर्टेंट चीज़ा होंदियां जिहड़ी टर्म्स होंदियां। सो इन द मंथ ऑफ इंटरक्रॉपिंग आप गल कर रहे थे, इंटरक्रॉपिंग की हुंदा है जदों आपां दो या दो तो ज़्यादा क्रॉप्स नू सेम फील्ड के उत्ते उगाने, दो या दो तो ज़्यादा क्रॉप्स नू सेम फील्ड के उत्ते उगाने प्रॉपर पैटर्न दे विच। ठीक है, इत्थे वीट उगाती, इत्थे शुगर केन उगाता। ठीक है, जो प्रॉपर रोज़ दे विच प्रॉपर पैटर्न दे विच आपां दो तो ज़्यादा क्रॉप्स नू एक फील्ड के उत्ते उगाने उन्हें इंटरक्रॉपिंग कहिंदे। सो शुगर केन वीट की इंटरक्रॉपिंग जिहड़ी है जदों की जाती है, वो शुगर केन किहड़े मंथ च प्लांट किया जाता है, अक्टूबर, फैबरवरी, मार्च, अप्रैल। सो ए अक्टूबर इज़ द राइट आंसर। विच वन इज़ एन इनसैक्ट ट्रैप क्रॉप। सो नाओ इनसैक्ट ट्रैप क्रॉप, ट्रैप क्रॉप किहड़े होंदे आ या इनसैक्ट ट्रैप क्रॉप किहड़े होंदे आ। सो ट्रैप क्रॉप्स बेसिकली वह होंदे आ जिहड़े कि एक प्रोटैक्टिव क्रॉप्स आप इन्हां नूं कह सकते, जिहड़े कि बचाने लई होंदे आ इनसैक्ट्स तों। जिवें मान लो कोई भी मेन क्रॉप आप इत्थे उगाया होया, कोई भी मेन क्रॉप है, ठीक है, मेन क्रॉप, सो इहदे आले दुआले आप ट्रैप क्रॉप्स ला दिंदे आ। उहदे नाल की हुंदा है भी जिन्ने भी इफेक्ट करदे आ क्रॉप्स नूं, इनसैक्ट्स वगैरह, पेस्ट्स वगैरह फील्ड च, वह सारे की है इन्हां क्रॉप्स वल आ जांदे आ, ते मेन क्रॉप जिहड़ी आ उहदे तों इनसैक्ट्स दे ट्रैप तों बची रहिंदी है। सो वह ट्रैप क्रॉप हुंदी जिहड़ी कि इनसैक्ट्स नूं या पेस्ट्स नूं दूर लैके जांदी है मेन क्रॉप तों। सो बेसिकली एक परपजली उगाए जाते हैं ट्रैप क्रॉप्स ताकि वह मेन क्रॉप नू बचा सकन इनसैक्ट्स के पेस्ट्स तो। सो इहदा आंसर हो जाएगा सी भिंडी। कार्बन इज़ एन असेंशियल एलीमेंट फॉर प्लांट ग्रोथ, प्लांट्स टेक इट फ्रॉम। जिहड़ा कार्बन है वह जरूरी एलीमेंट है प्लांट्स की ग्रोथ के लिए, तो जिहड़ा प्लांट्स होंदे है वह कित्थों लैंदे है कार्बन नू, सोयल, एयर, वाटर, लाइट। सो सी एयर इज़ द करैक्ट आंसर। विंटर मेज इज़ रिकमेंडेड टू बी सोन स्लोप्स ऑफ राइट्स, ऑप्शनस आर सदर्न, नॉर्दर्न, ईस्टर्न, वैस्टर्न। सो इसका आंसर हो जाएगा ए सदर्न, सदर्न स्लोप्स ऑफ राइट्स से विंटर मेज उगाई जाती है। द प्लांट्स मीट देयर कार्बन रिक्वायरमेंट्स बाय अबजॉर्बिंग सॉइल मिनरल्स, सॉइल ऑर्गेनिक मैटर, कार्बन मोनोऑक्साइड फ्रॉम एटमोसफेयर, कार्बन डाइऑक्साइड फ्रॉम एटमोसफेयर। सो सी इज़ द राइट आंसर। सो प्लांट्स जिहड़े आ उन्हां दी जिहड़ी कार्बन रिक्वायरमेंट हुंदी है वह किवें पूरी हुंदी है, वह किहड़ी चीज़ नूं अबजॉर्ब करके, मतलब जिहड़े प्लांट्स है वह कार्बन मोनोऑक्साइड नूं अबजॉर्ब करदे आ एटमोसफेयर तों, कार्बन मोनोऑक्साइड नूं, ते उहदे उहदे विच्चों उन्हां नूं कार्बन मिलदा, कार्बन मोनोऑक्साइड नूं अबजॉर्ब करके प्लांट्स नूं कार्बन मिलदा। पीट सॉइल्स आर जनरली, हुण पीट सॉइल्स हुंदा की है, पीट सॉइल्स वर्ड भी तुम पूछ सकते हैं क्वेश्चन के विच कि पीट सॉइल की हुंदा। सो पीट सॉइल हुंदा ओ सॉइल जिहड़े कि प्लांट्स जिहड़े हुंदे आ वो डीकंपोज हो जाते हैं, प्लांट्स के डीकंपोज होने तो बाद
ਜਿਹੜੀ ਸੋਇਲ ਬਣ ਜਾਂਦੀ ਆ ਉਹ ਹੁੰਦੀ ਹੈ ਪੀਟ ਸੋਇਲ। ਸੋ ਪਲਾਂਟਸ ਦੇ ਜਿਹੜੇ ਡੀਕੰਪੋਜ਼ਡ ਮਟੀਰੀਅਲ ਤੋਂ ਸੋਇਲ ਬਣਦੀ ਉਹ ਪੀਟ ਸੋਇਲ ਹੁੰਦੀ ਹੈ। ਬੇਸਿਕਲੀ ਬਹੁਤ ਸਾਲ ਤੱਕ ਜਿਹੜੇ ਬਰੀਡ ਰਹਿੰਦੇ ਆ ਪਲਾਂਟਸ ਕਾਫੀ ਈਅਰਸ ਤੱਕ, ਥਾਊਸੈਂਡ ਈਅਰਸ ਤੱਕ, ਸੋ ਉੱਥੋਂ ਪੀਟ ਸੋਇਲ ਬਣਦੀ ਹੈ। ਸੋ ਉਹਦੀ ਉਹਨਾਂ ਨੇ ਉਹਦੀ ਕੁਆਲਿਟੀਜ਼ ਅਤੇ ਆਪਸ਼ਨਸ ਦਿੱਤੀਆਂ, ਤਾਂ ਉਹਨਾਂ ਨੇ ਪੁੱਛਿਆ ਕਿ ਪੀਟ ਸੋਇਲ ਜਿਹੜੀਆਂ ਜਨਰਲੀ ਕੀ ਹੁੰਦੀਆਂ ਨੇ। ਬਲੈਕ ਹੈਵੀ ਐਸਿਡਿਕ ਹੁੰਦੀਆਂ, ਰੈੱਡ ਲਾਈਟ ਐਸਿਡਿਕ, ਬਲੈਕ ਲਾਈਟ ਬੇਸਿਕ, ਬਲੈਕ ਹੈਵੀ ਨਿਊਟਰਲ। ਸੋ ਇਹਦਾ ਕਰੈਕਟ ਆਂਸਰ ਹੈ, ਬਲੈਕ ਹੈਵੀ ਅਤੇ ਐਸਿਡਿਕ ਹੁੰਦੀਆਂ। ਦ ਓਬਜੈਕਟਿਵ ਆਫ TRYSEM ਇਜ਼ ਟੂ ਪ੍ਰੋਵਾਈਡ ਟੈਕਨੀਕਲ ਸਕਿੱਲਸ ਟੂ ਦੀ ਰੂਰਲ ਯੂਥ ਫਰੋਮ ਫੈਮਿਲੀਜ਼ ਬਿਲੋ ਦ ਪੋਵਰਟੀ ਲਾਈਨ। ਸੋ ਬਿਲੋ ਪੋਵਰਟੀ ਲਾਈਨ, ਮੈਂ ਪਹਿਲਾਂ ਵੀ ਡਿਸਕਸ ਕਰ ਚੁੱਕੀ ਹਾਂ ਪੋਵਰਟੀ ਲਾਈਨ ਕਿਹੜੀ ਹੁੰਦੀ ਹੈ। ਪੋਵਰਟੀ ਲਾਈਨ ਉਹ ਹੁੰਦੀ ਹੈ ਵੀ ਜਦੋਂ ਪੋਵਰਟੀ ਲਾਈਨ ਤੋਂ ਨੀਚੇ ਉਹ ਪਰਸਨਸ ਆ ਜਾਂਦੇ ਜਾਂ ਉਹ ਫੈਮਿਲੀਜ਼ ਆ ਜਾਂਦੀਆਂ ਕਿ ਜਿਹਨਾਂ ਕੋਲ ਬੇਸਿਕ ਨੀਡਸ ਪੂਰੀਆਂ ਕਰਨ ਲਈ ਵੀ ਪੈਸੇ ਨਹੀਂ ਹੁੰਦੇ, ਮਤਲਬ ਜਿਹਨਾਂ ਕੋਲ ਖਾਣਾ ਖਾਣ ਲਈ ਵੀ ਪੈਸੇ ਨਹੀਂ ਬਚਦੇ, ਉਹ ਬਿਲੋ ਪੋਵਰਟੀ ਲਾਈਨ 'ਚ ਆਉਂਦੇ ਆ। ਸੋ ਆਪਸ਼ਨਸ ਹੈਗੇ 20 and 25, 18 and 35, 14 and 35 and 14 and 30। ਸੋ 18 and 35 ਜਿਹੜੀ ਇਹਦੀ ਏਜਿਸ ਹੈ। ਨੈਕਸਟ, ਵਾਟਰ ਯੂਜ ਐਫੀਸ਼ੀਐਂਸੀ ਇਜ਼ ਡਿਫਾਈਂਡ ਐਜ਼। ਸੋ ਇਹਦਾ ਆਪਸ਼ਨ ਕਰੈਕਟ ਹੋ ਜਾਏਗਾ ਏ ਕਰੈਕਟ ਆਪਸ਼ਨ ਹੋ ਜਾਏਗਾ, ਡਰਾਈ ਮੈਟਰ ਪ੍ਰੋਡਿਊਸਡ ਪਰ ਯੂਨਿਟ ਆਫ ਵਾਟਰ ਯੂਜਡ ਬਾਏ ਕਰੋਪ। ਦ ਪ੍ਰਾਇਮਰੀ ਏਮ ਆਫ ਮਲਟੀਪਲ ਕਰੋਪਿੰਗ ਇਜ਼, ਮਲਟੀਪਲ ਕਰੋਪਿੰਗ ਦਾ ਪ੍ਰਾਇਮਰੀ ਏਮ ਕੀ ਹੁੰਦਾ। ਹੈਵਿੰਗ ਹਾਇਰ ਗਰੋਸ ਰਿਟਰਨਸ, ਇਨਕਰੀਜ ਫੂਡ ਪ੍ਰੋਡਕਸ਼ਨ, ਮੇਨਟੇਨ ਸੋਇਲ ਫਰਟੀਲਿਟੀ, ਪ੍ਰੋਵਾਈਡ ਟੈਕਨੋਲੋਜੀ ਫੋਰ ਅਚੀਵਿੰਗ ਦ ਗੋਲ ਆਫ ਹਾਇਰ ਲੈਵਲ ਆਫ ਲੈਂਡ ਯੂਜ ਇੰਟੈਂਸਿਟੀ। ਸੋ ਡੀ ਇਹਦਾ ਕਰੈਕਟ ਆਂਸਰ ਹੈ, ਆਪਾਂ ਡਿਸਕਸ ਵੀ ਕਰ ਚੁੱਕੇ ਹਾਂ, ਜਿਹੜੀ ਇੰਪੋਰਟੈਂਟ ਟਰਮਸ ਮੈਂ ਡਿਸਕਸ ਕੀਤੀਆਂ ਸੀਗੀਆਂ ਉਹਦੇ ਵਿੱਚ ਵੀ ਡਿਸਕਸ ਕਰ ਚੁੱਕੇ ਹਾਂ ਕਿ ਜਦੋਂ ਮਲਟੀਪਲ ਕਰੋਪਿੰਗ ਕਰਦੇ ਹਾਂ, ਜਦੋਂ ਆਪਾਂ ਇੱਕ ਟਾਈਮ 'ਤੇ ਇੱਕ ਤੋਂ ਜ਼ਿਆਦਾ ਕਰੋਪਸ ਉਗਾਉਂਦੇ ਹਾਂ, ਉਹਨੂੰ ਮਲਟੀਪਲ ਕਰੋਪਿੰਗ ਕਹਿੰਦੇ ਆ, ਇੱਕ ਟਾਈਮ 'ਤੇ ਇੱਕ ਤੋਂ ਜ਼ਿਆਦਾ ਕਰੋਪਸ ਉਗਾਉਂਦੇ ਹਾਂ, ਠੀਕ ਹੈ, ਉਹ ਮਲਟੀਪਲ ਕਰੋਪਿੰਗ ਹੁੰਦੀ ਹੈ। ਉਹ ਕਿਉਂ ਕਰਦੇ ਹਾਂ ਆਪਾਂ? ਤਾਂ ਕਿ ਆਪਣੇ ਕੋਲ ਲੈਂਡ ਯੂਜ ਇੰਟੈਂਸਿਟੀ ਦਾ ਲੈਵਲ ਹਾਈ ਹੋ ਜਾਵੇ। ਇਨ ਮਿਕਸਡ ਫਾਰਮਿੰਗ, ਦ ਕੰਟਰੀਬਿਊਸ਼ਨ ਆਫ ਲਾਈਫ ਸਟੋਕ ਟੂ ਗਰੋਸ ਫਾਰਮਰ ਇਨਕਮ ਇਜ਼। ਸੋ ਮਿਕਸਡ ਫਾਰਮਿੰਗ, ਪਹਿਲਾਂ ਤਾਂ ਮਿਕਸਡ ਫਾਰਮਿੰਗ ਤੁਹਾਨੂੰ ਪਤਾ ਹੋਣਾ ਚਾਹੀਦਾ, ਇਹ ਮੈਂ ਦੱਸ ਵੀ ਚੁੱਕੀ ਹਾਂ, ਵੈਸੇ ਤੁਹਾਨੂੰ ਮੈਂ ਸਾਰੀਆਂ ਚੀਜ਼ਾਂ ਦੱਸ ਚੁੱਕੀ ਹਾਂ ਜਿਹੜੇ ਪੁੱਛੇ ਜਾ ਰਹੇ ਹਾਂ MCQs 'ਚ, ਡਿਟੇਲ 'ਚ ਦੱਸ ਚੁੱਕੀ ਹਾਂ, ਬਟ ਮੈਂ ਨਾਲ ਨਾਲ ਫਿਰ ਵੀ ਜਿਹੜੇ ਇੰਪੋਰਟੈਂਟ ਟਰਮਸ ਉਹਨਾਂ ਨੂੰ ਦੁਬਾਰਾ ਐਕਸਪਲੇਨ ਕਰਦੀ ਹਾਂ। ਮਿਕਸਡ ਫਾਰਮਿੰਗ ਕੀ ਹੁੰਦਾ, ਜਦੋਂ ਆਪਾਂ ਜਿਹੜੀ ਕਰੋਪਸ ਦੀ ਵੀ ਪ੍ਰੋਡਕਸ਼ਨ ਕਰਦੇ ਹਾਂ ਅਤੇ ਨਾਲ ਲਾਈਵ ਸਟੋਕ ਦੀ ਵੀ ਪ੍ਰੋਡਕਸ਼ਨ ਕਰਦੇ ਹਾਂ। ਲਾਈਵ ਸਟੋਕ, ਲਾਈਵ ਸਟੋਕ ਯਾਨੀ ਕਿ ਜਿਵੇਂ ਆਪਾਂ ਕਾਊਸ ਨੂੰ ਆਪਾਂ ਸ਼ੈੱਡ ਥੱਲੇ ਰੱਖਦੇ ਹਾਂ, ਉਹਨਾਂ ਨੂੰ ਆਪਾਂ ਫੀਡ ਕਰਦੇ ਹਾਂ ਫੋਡਰ ਕਰੋਪਸ ਦੇ ਨਾਲ, ਫਿਰ ਉਹ ਉਹਨਾਂ ਤੋਂ ਆਪਣੇ ਨੂੰ ਮਿਲਕ ਮਿਲਦਾ, ਮਿਲਕ ਸੇਲ ਹੁੰਦਾ, ਠੀਕ ਹੈ, ਉਹ ਵੀ ਮਤਲਬ ਇੱਕ ਸੋਰਸ ਆਫ ਇਨਕਮ ਹੁੰਦਾ। ਸੋ ਉਹ ਹੁੰਦੀ ਹੈ ਲਾਈਵ ਸਟੋਕ ਰੇਅਰਿੰਗ ਕਰਨਾ। ਸੋ ਮਿਕਸਡ ਫਾਰਮਿੰਗ 'ਚ ਕੀ ਹੁੰਦਾ, ਜਦੋਂ ਆਪਾਂ ਲਾਈਵ ਸਟੋਕ ਰੇਅਰਿੰਗ ਕਰਦੇ ਹਾਂ ਨਾਲ ਉਹਦੇ ਕਰੋਪਸ ਦੀ ਵੀ ਖੇਤੀ ਕਰਦੇ ਹਾਂ ਅਤੇ ਨਾਲ ਲਾਈਵ ਸਟੋਕ ਦੀ ਵੀ ਰੇਅਰਿੰਗ ਕਰਦੇ ਹਾਂ। ਲਾਈਵ ਸਟੋਕ ਵਿੱਚ ਜ਼ਰੂਰੀ ਨਹੀਂ ਕਾਊਜ਼ ਹੀ, ਜਿੱਥੋਂ ਹੁਣ ਇਹਨਾਂ ਤੋਂ ਮਿਲਕ ਮਿਲਦਾ, ਜਾਂ ਫਿਰ ਆਪਾਂ ਜਦੋਂ ਸ਼ੀਪਸ ਨੂੰ ਕਰਦੇ ਹਾਂ ਵੂਲ ਦੇ ਲਈ, ਠੀਕ ਹੈ, ਸਿਲਕ ਵਾਰਮਸ ਨੂੰ ਸਿਲਕ ਦੇ ਲਈ, ਉਹ ਵੀ ਲਾਈਵ ਸਟੋਕ ਰੇਅਰਿੰਗ ਹੈ। ਹੈਂਡਸ ਨੂੰ ਕਰਦੇ ਹਾਂ, ਉਹ ਸਾਰਾ ਕੁਝ ਲਾਈਵ ਸਟੋਕ, ਫਿਸ਼ਿਸ਼ ਨੂੰ ਕਰਦੇ ਹਾਂ। ਸੋ ਲਾਈਵ ਸਟੋਕ ਰੇਅਰਿੰਗ ਵਿੱਚ ਗੈਸ ਇਜ਼ ਰਿਲੀਜ਼ਡ ਫਰੋਮ ਪੈਡੀ ਈਲਡ, CH4, H2S, CO2, NH3। ਸੋ ਇਹਦਾ ਆਂਸਰ ਹੋ ਜਾਏਗਾ CH4, ਐਂਡ ਉੱਪਰ ਇਹਦਾ ਆਂਸਰ ਮੈਂ ਦੱਸਣਾ ਭੁੱਲ ਗਈ। ਸੋ ਆਪਸ਼ਨਸ ਹੈਗੇ ਏ ਐਟਲੀਸਟ 10%, ਬੀ ਐਟਲੀਸਟ 30%, ਸੀ ਐਟਲੀਸਟ 40%, ਡੀ ਮੋਰ ਦੈਨ 50%। ਸੋ ਇਸਦਾ ਆਪਸ਼ਨ ਹੋ ਜਾਏਗਾ ਏ, ਐਟਲੀਸਟ 10% ਜਿਹੜੀ ਹੁੰਦੀ ਹੈ ਕੰਟਰੀਬਿਊਸ਼ਨ ਆਫ ਲਾਈਫ ਸਟੋਕ ਟੂ ਗਰੋਸ ਫਾਰਮਰ ਇਨਕਮ। ਵਿੱਚ ਆਫ ਦਾ ਫੋਲੋਇੰਗ ਵਿੱਚ ਗੈਸ ਇਸ ਰਿਲੀਜ਼ ਫਰੋਮ ਪੈਡੀ ਯੀਲਡ, ਇਹ ਦੱਸ ਚੁੱਕੀ ਹਾਂ ਮੈਂ ਸ਼ਾਇਦ, ਇਹ ਹੈਗਾ ਆਪਸ਼ਨ ਇਹਦਾ ਹੈਗਾ ਵੈ CH4, ਮਿਥੇਨ ਹੁੰਦੀ ਹੈ CH4, ਇਹ ਹੁੰਦੀ ਹੈ ਕਾਰਬਨ ਡਾਈਆਕਸਾਈਡ, ਇਹ ਹੁੰਦੀ ਹੈ ਜਿਹੜਾ H2S ਹੁੰਦੀ, ਹਾਈਡਰੋਜਨ ਸਲਫਾਈਡ। ਵਿਚ ਆਫ ਦ ਫੋਲੋਇੰਗ ਇਜ਼ ਨੋਟ ਅ ਨਾਈਟਰੋਜੀਨਸ ਫਰਟੀਲਾਈਜ਼ਰ, ਐਮੋਨੀਅਮ ਸਲਫੇਟ, ਯੂਰੀਆ, ਐਮੋਨੀਅਮ ਨਾਈਟ੍ਰੇਟ, ਸੁਪਰ ਫੋਸਫੇਟ। ਸੋ ਡੀ ਇਹਦਾ ਕਰੈਕਟ ਆਂਸਰ ਹੋ ਜਾਏਗਾ। ਸੋਇਲ ਫੈਕਟਰਸ ਆਰ ਅਦਰਵਾਈਜ਼ ਨੋਨ ਐਜ਼ ਕਲਾਈਮੇਟ ਫੈਕਟਰਸ, ਐਡੈਫਿਕ ਫੈਕਟਰਸ, ਬਾਇਓਟਿਕ ਫੈਕਟਰਸ, ਫਿਜ਼ੀਓਗ੍ਰਾਫਿਕ ਫੈਕਟਰਸ। ਸੋ ਬੀ ਇਹਦਾ ਆਂਸਰ ਹੈ, ਐਡੈਫਿਕ ਫੈਕਟਰਸ। ਵਿਚ ਆਫ ਦ ਫੋਲੋਇੰਗ ਇਜ਼ ਅ ਕਮਰਸ਼ੀਅਲ ਕਰੋਪ, ਇਹਨਾਂ 'ਚ ਕਿਹੜੀ ਕਮਰਸ਼ੀਅਲ ਕਰੋਪ ਹੈ, ਕੋਟਨ, ਬਾਜਰਾ, ਜਵਾਰ, ਪੈਡੀ। ਸੋ ਇਹ ਕੋਟਨ ਇਹਦਾ ਰਾਈਟ ਆਂਸਰ ਹੈ।
ਕਮਰਸ਼ੀਅਲ ਕਰੋਪ ਕਿਹੜੀ ਹੁੰਦੀ ਹੈ? ਕਮਰਸ਼ੀਅਲ ਮਤਲਬ ਬਿਜ਼ਨਸ ਪਰਪਸ ਲਈ, ਜਿਹ 'ਚੋਂ ਆਪਾਂ ਨੂੰ ਇਨਕਮ ਹੁੰਦੀ ਹੈ, ਪ੍ਰੋਫਿਟ ਹੁੰਦਾ ਹੈ, ਉਹ ਕਮਰਸ਼ੀਅਲ ਕਰੋਪ ਹੁੰਦੀ ਹੈ। ਸੋ ਕੋਟਨ ਕੀ ਹੈ? ਕੋਟਨ ਨੂੰ ਮਾਰਕੀਟ 'ਚ ਸੇਲ ਕੀਤਾ ਜਾਂਦਾ, ਉਹ 'ਚੋਂ ਇਨਕਮ ਹੁੰਦੀ ਹੈ, ਸੋ ਇਹ ਕਮਰਸ਼ੀਅਲ ਕਰੋਪ ਹੈ। ਮੋਨੋਕਲਚਰ ਇਜ਼ ਅ ਟਿਪੀਕਲ ਕਰੈਕਟਰਿਸਟਿਕ ਆਫ, ਮੋਨੋਕਲਚਰ ਜਿਹੜੀ ਹੈ ਉਹ ਕਿਹੜੀ ਕਿਹੜੀ ਫਾਰਮਿੰਗ ਦੀ ਕਰੈਕਟਰਿਸਟਿਕਸ ਹੈ? ਸ਼ਿਫਟਿੰਗ ਕਲਟੀਵੇਸ਼ਨ, ਸਬਸਿਸਟੈਂਸ, ਸਪੈਸ਼ਲਾਈਜ਼ਡ ਹਾਰਟੀਕਲਚਰ, ਕਮਰਸ਼ੀਅਲ ਗ੍ਰੇਨ ਫਾਰਮਿੰਗ। ਸੋ ਕਮਰਸ਼ੀਅਲ ਗ੍ਰੇਨ ਫਾਰਮਿੰਗ, ਕਮਰਸ਼ੀਅਲ ਗ੍ਰੇਨ ਫਾਰਮਿੰਗ ਦੀ। ਸੋ ਸਬਸਿਸਟੈਂਸ ਫਾਰਮਿੰਗ ਮੈਂ ਆਪਾਂ ਡਿਸਕਸ ਕਰ ਚੁੱਕੇ ਹਾਂ। ਸਬਸਿਸਟੈਂਸ ਫਾਰਮਿੰਗ ਵੈਸੇ ਕੀ ਹੁੰਦਾ? ਜਦੋਂ ਆਪਾਂ ਸਮਾਲ ਲੈਂਡ 'ਤੇ, ਸਮਾਲ ਪੀਸ ਆਫ ਲੈਂਡ 'ਤੇ ਆਪਾਂ ਐਗਰੀਕਲਚਰ ਜਾਂ ਪ੍ਰੋਡਕਸ਼ਨ ਕਰਦੇ ਹਾਂ ਕਰੋਪਸ ਦੀ, ਜਿਹੜੀ ਕਿ ਸਿਰਫ ਇੱਕ ਫਾਰਮਰ ਦੀ ਫੈਮਿਲੀ ਦੀ ਨੀਡਸ ਲਈ ਹੁੰਦੀ ਹੈ, ਠੀਕ ਹੈ, ਉਹਦੇ ਵਿੱਚ ਜ਼ਿਆਦਾ ਅਰਨਿੰਗ ਨਹੀਂ ਹੁੰਦੀ, ਸਮਾਲ ਪੀਸ ਆਫ ਲੈਂਡ 'ਤੇ ਹੁੰਦੀ ਹੈ, ਸਮਾਲ ਟੂਲਸ ਨਾਲ ਹੁੰਦੀ ਹੈ ਐਂਡ ਫੈਮਿਲੀ ਦੀ ਨੀਡਸ ਨੂੰ ਫੁਲਫਿਲ ਕਰਨ ਲਈ ਹੁੰਦੀ ਹੈ। ਐਗਰੋਨੋਮੀ ਇਜ਼ ਅ ਬ੍ਰਾਂਚ ਆਫ ਐਗਰੀਕਲਚਰ ਦੈਟ ਡੀਲਸ ਵਿਦ, ਸੋ ਐਗਰੋਨੋਮੀ ਜਿਹੜੀ ਕਿ ਐਗਰੀਕਲਚਰ ਦੀ ਬ੍ਰਾਂਚ ਹੈ ਉਹ ਡੀਲ ਕਰਦੇ ਨਾ ਕਰਦੀ ਹੈ ਬਰੀਡਿੰਗ ਆਫ ਕਰੋਪ ਪਲਾਂਟਸ, ਪ੍ਰਿੰਸੀਪਲਸ ਆਫ ਫੀਲਡ ਮੈਨੇਜਮੈਂਟ, ਪ੍ਰਿੰਸੀਪਲ ਐਂਡ ਪ੍ਰੈਕਟਿਸ ਆਫ ਕਰੋਪ ਪ੍ਰੋਡਕਸ਼ਨ, ਪ੍ਰੋਟੈਕਸ਼ਨ ਆਫ ਕਰੋਪਸ ਫਰੋਮ ਡਿਜ਼ੀਜ਼ ਐਂਡ ਪੈਸਟ। ਸੋ ਸੀ, ਪ੍ਰਿੰਸੀਪਲਸ ਐਂਡ ਪ੍ਰੈਕਟਿਸ ਆਫ ਕਰੋਪ ਪ੍ਰੋਡਕਸ਼ਨ, ਇਹਦਾ ਕਰੈਕਟ ਆਂਸਰ ਹੈ। ਵਿੱਚ ਕਰੋਪ ਰਿਕੁਆਇਰਸ ਵਾਟਰ ਲੋਗਿੰਗ ਫੋਰ ਇਟਸ ਕਲਟੀਵੇਸ਼ਨ, ਕਿਹੜੀ ਕਰੋਪ ਨੂੰ ਵਾਟਰ ਲੋਗਿੰਗ ਚਾਹੀਦੀ ਹੁੰਦੀ ਕਲਟੀਵੇਸ਼ਨ ਲਈ? ਰਾਈਸ, ਕਿਉਂਕਿ ਤੁਹਾਨੂੰ ਪਤਾ ਜਿਹੜਾ ਝੋਨਾ ਹੁੰਦਾ ਉਹਨੂੰ ਬਹੁਤ ਜ਼ਿਆਦਾ ਪਾਣੀ ਚਾਹੀਦਾ ਹੁੰਦਾ, ਉਹਦੇ 'ਚ ਪਾਣੀ ਕਾਫੀ ਸਾਰਾ ਖੜਾ ਹੋਵੇ ਝੋਨੇ ਨੂੰ ਚਾਹੀਦਾ ਹੁੰਦਾ, ਸਟੈਂਡਿੰਗ ਵਾਟਰ। ਸੋ ਵਾਟਰ ਲੋਗਿੰਗ ਕਿਹਦੀ ਚਾਹੀਦੀ, ਕਿਹਦੇ ਲਈ ਚਾਹੀਦੀ ਹੁੰਦੀ ਹੈ? ਰਾਈਸ ਲਈ। ਸੋਇਲਸ ਆਫ ਵੈਸਟਰਨ ਰਾਜਸਥਾਨ ਹੈਵ ਅ ਹਾਈ ਕੰਟੈਂਟ ਆਫ ਐਲਮੀਨੀਅਮ, ਕੈਲਸ਼ੀਅਮ, ਨਾਈਟ੍ਰੋਜਨ, ਫੋਸਫਰਸ। ਸੋ ਡੀ, ਫੋਸਫਰਸ ਇਹਦਾ ਕਰੈਕਟ ਆਂਸਰ ਹੋ ਜਾਏਗਾ। ਦ ਬਲੈਕ ਰਸਟ ਆਫ ਡਿਜ਼ੀਜ਼ ਆਫ ਵੀਟ ਇਜ਼ ਕੋਸਡ ਬਾਈ ਐਕਸੋਥੋਨੋਮਸ ਗ੍ਰਾਮੀਨਿਸ, ਪੁਸੀਨਾ ਗ੍ਰਾਮੀਨਿਸ, ਪੁਸੀਨਾ ਰੈਕੋਗਨਾਈਡ, ਨਨ ਆਫ ਦੀਸ। ਸੋ ਬੀ, ਪੁਸੀਨਾ ਗ੍ਰਾਮੀਨਿਸ ਇਹਦਾ ਰਾਈਟ ਆਂਸਰ ਹੈ। ਵਿਚ ਆਫ ਦਾ ਫੋਲੋਇੰਗ ਕਰੋਪ ਇਜ਼ ਗਰੋਨ ਇਨ ਜ਼ੈਦ ਸੀਜ਼ਨ, ਸੋਇਆਬੀਨ, ਵਾਟਰਮੈਲਨ, ਜੂਟ, ਮੇਜ਼। ਸੋ ਬੀ, ਵਾਟਰਮੈਲਨ। ਸੋ ਤੁਹਾਨੂੰ ਪਤਾ ਜ਼ੈਦ, ਜ਼ੈਦ ਸੀਜ਼ਨ ਯਾਨੀ ਕਿ ਜ਼ੈਦ ਕਰੋਪਸ, ਮਤਲਬ ਕਿ ਵਾਟਰਮੈਲਨ ਕਿ ਜ਼ੈਦ ਕਰੋਪ ਹੈ। ਜ਼ੈਦ ਸੀਜ਼ਨ ਕਿਹੜਾ ਹੁੰਦਾ? ਜਦੋਂ ਆਪਾਂ ਖਾਰੀਫ ਕਰੋਪ ਉਗਾਉਂਦੇ ਹਾਂ ਅਤੇ ਰਾਬੀ ਕਰੋਪ ਉਗਾਉਂਦੇ ਹਾਂ, ਉਹਨਾਂ ਦੇ ਵਿੱਚ ਜਿਹੜਾ ਟਾਈਮ ਪੀਰੀਅਡ ਹੁੰਦਾ ਦੋਨਾਂ ਨੂੰ ਉਗਾਉਣ ਦੇ ਵਿੱਚ, ਜਦੋਂ ਲੈਂਡ ਫਰੀ ਪਈ ਹੁੰਦੀ ਹੈ ਕੁਛ ਕੁ ਟਾਈਮ ਲਈ, ਉਦੋਂ ਜਿਹੜਾ ਸੀਜ਼ਨ ਹੁੰਦਾ ਉਹਨੂੰ ਜ਼ੈਦ ਸੀਜ਼ਨ ਕਹਿੰਦੇ, ਅਤੇ ਉਦੋਂ ਜਿਹੜੀਆਂ ਕਰੋਪਸ ਉਗਾਈਆਂ ਜਾਂਦੀਆਂ ਉਹਨਾਂ ਨੂੰ ਜ਼ੈਦ ਕਰੋਪਸ ਕਹਿੰਦੇ ਆ। ਸੋ ਜਿਹੜਾ ਵਾਟਰਮੈਲਨ, ਜਿਹੜਾ ਮਤੀਰਾ ਹੁੰਦਾ, ਉਹ ਇੱਕ ਜ਼ੈਦ ਕਰੋਪ ਹੈ, ਇਸੇ ਕਰਕੇ ਇਹਦਾ ਸੀਜ਼ਨ ਥੋੜ੍ਹਾ ਥੋੜ੍ਹਾ ਟਾਈਮ ਹੀ ਆਉਂਦਾ, ਕਿਉਂਕਿ ਇਹ ਖਰੀਫ ਅਤੇ ਰਾਬੀ ਕਰੋਪਸ ਦੇ ਵਿੱਚ ਜਿਹੜਾ ਟਾਈਮ ਬਚਦਾ, ਫੀਲਡ ਉਦੋਂ ਵਿਹਲਾ ਹੁੰਦਾ, ਉਦੋਂ ਉਗਾਈ ਜਾਂਦੀਆਂ। ਵਿੱਚ ਆਫ ਦਾ ਫੋਲੋਇੰਗ ਇਜ਼ ਏ ਫੂਡ ਕਰੋਪ, ਪਾਮ, ਜੂਟ, ਕੋਟਨ, ਮੇਜ਼। ਸੋ ਮੇਜ਼ ਜਿਹੜਾ ਡੀ ਹੈ ਉਹ ਫੂਡ ਕਰੋਪ ਹੈ। ਵਿੱਚ ਆਫ ਦਾ ਫੋਲੋਇੰਗ ਇਜ਼ ਐਨ ਆਇਲ ਸੀਡ, ਆਇਲ ਸੀਡ ਕੀ ਹੁੰਦਾ? ਜਿਹਨਾਂ 'ਚੋਂ ਆਪਾਂ ਨੂੰ ਆਇਲ ਮਿਲਦਾ। ਸੋ ਆਪਸ਼ਨਸ ਹੈ ਸੈਰਡਮੋਮ, ਗਾਰਲਿਕ, ਕਲੋਵ, ਮਸਟਰਡ। ਸੋ ਮਸਟਰਡ, ਮਸਟਰਡ ਯਾਨੀ ਕਿ ਸਰ੍ਹੋਂ, ਤੁਹਾਨੂੰ ਪਤਾ ਹੀ ਹੈ ਉਹ ਇੱਕ ਆਇਲ ਸੀਡ ਹੈ। ਮਸਟਰਡ ਦੇ, ਸਰ੍ਹੋਂ ਦੇ ਜਿਹੜੇ ਬੀਜ ਹੁੰਦੇ ਆ ਕਾਲੇ ਕਾਲੇ ਰੰਗ ਦੇ ਹੁੰਦੇ ਆ, ਉਹਨਾਂ ਵਿੱਚ ਆਇਲ ਹੁੰਦਾ, ਉਹ ਆਇਲ ਸੀਡ ਹੁੰਦੇ ਆ। ਵਿਚ ਆਫ ਦਾ ਫੋਲੋਇੰਗ ਮੇਕਸ ਅ ਕੇਸ ਫੋਰ ਇੰਟੈਂਸਿਵ ਮਾਡਰਨ ਫਾਰਮਿੰਗ, ਕਰੋਪਿੰਗ ਪੈਟਰਨ, ਹਾਇਰ ਆਊਟਪੁੱਟ ਯੂਜਿੰਗ ਔਰਗੈਨਿਕ ਮੈਥਡ, ਰੀਮੋਨਰੇਟਿਵ ਪ੍ਰਾਈਜ਼, ਟ੍ਰੈਡੀਸ਼ਨਲ ਫਾਰਮਿੰਗ। ਸੋ ਇਹਦਾ ਆਂਸਰ ਹੋ ਜਾਏਗਾ ਏ, ਕਰੋਪਿੰਗ ਪੈਟਰਨ। ਵਿਚ ਆਫ ਦਾ ਫੋਲੋਇੰਗ ਇਜ਼ ਨੋਟ ਐਨ ਐਗਰੀਕਲਚਰ ਪ੍ਰੋਡਕਟ, ਇਹਨਾਂ 'ਚੋਂ ਕਿਹੜਾ ਐਗਰੀਕਲਚਰ ਪ੍ਰੋਡਕਟ ਨਹੀਂ ਗਾ? ਐਲਮ, ਕੋਟਨ, ਜੂਟ, ਰਾਈਸ। ਸੋ ਐਲਮ, ਐਲਮ ਜਿਹੜਾ ਮੈਂ ਐਗਰੀਕਲਚਰ ਪ੍ਰੋਡਕਟ ਨਹੀਂ ਗਾ। ਕਰੋਪ ਰੋਟੇਸ਼ਨ ਹੈਲਪਸ ਟੂ ਲੈਸਨ ਯੂਜ਼ ਆਫ ਪੈਸਟੀਸਾਈਡ, ਯੀਲਡਸ ਮੋਰ ਕਰੋਪਸ, ਪ੍ਰੋਡਿਊਸ ਅ ਗ੍ਰੇਟਰ ਚੋਇਸ ਆਫ ਪਲਾਂਟ ਪ੍ਰੋਡਕਟ, ਐਲੀਮੀਨੇਟ ਪੈਰਾਸਾਈਟਸ ਵਿਚ ਹੈਵ ਸਿਲੈਕਟਿਵ ਹੋਸਟ। ਸੋ ਡੀ, ਡੀ ਇਜ਼ ਦਾ ਕਰੈਕਟ ਆਂਸਰ। ਗਰਾਊਂਡਨਟ ਪੈਗਸ ਵੈਨ ਡਿਵੈਲਪਡ ਇਨ ਦਾ ਸੋਇਲ ਫਰੋਮ ਟਿਊਬਰਸ, ਫਰੂਟਸ, ਸਟੈਮਸ, ਰੂਟਸ। ਸੋ ਬੀ, ਫਰੂਟਸ ਇਜ਼ ਦਾ ਕਰੈਕਟ ਆਂਸਰ। ਨੀਲਮ ਇਜ਼ ਅ ਵਰਾਇਟੀ ਆਫ ਗ੍ਰੇਪ, ਪਪਾਇਆ, ਮੈਂਗੋ, ਐਪਲ। ਸੀ, ਮੈਂਗੋ ਇਜ਼ ਦਾ ਕਰੈਕਟ ਆਂਸਰ। ਕਮਿਸ਼ਨ ਆਫ ਐਗਰੀਕਲਚਰ ਕੋਸਟ ਐਂਡ ਪ੍ਰਾਈਜ਼ ਫਿਕਸਿਸ ਦੀ ਹੋਲਸੇਲ ਪ੍ਰਾਈਜ਼, ਸਪੋਰਟ ਪ੍ਰਾਈਜ਼, ਰਿਟੇਲ ਪ੍ਰਾਈਜ਼, ਨਨ ਆਫ ਦੀਸ। ਸੋ ਸਪੋਰਟ ਪ੍ਰਾਈਜ਼, ਸਪੋਰਟ ਪ੍ਰਾਈਜ਼। ਸੋ ਐਮ ਐਸ ਪੀ ਇੱਕ ਟਰਮ ਹੁੰਦੀ ਹੈ, ਮਿਨੀਮਮ ਸਪੋਰਟ ਪ੍ਰਾਈਜ਼। ਸੋ ਇਹ ਟਰਮ ਬਹੁਤ ਇੰਪੋਰਟੈਂਟ ਹੈ। ਸੋ ਕੀ ਹੁੰਦੀ ਹੈ MSP, ਮਿਨੀਮਮ ਸਪੋਰਟ ਪ੍ਰਾਈਜ਼? ਮਤਲਬ ਇੱਕ ਇਹ ਪ੍ਰਾਈਜ਼ ਇਹੋ ਜਿਹਾ ਪ੍ਰਾਈਜ਼ ਹੁੰਦਾ ਜਿਹੜਾ ਕਿ ਕਮਿਸ਼ਨ ਆਫ ਐਗਰੀਕਲਚਰ ਕੋਸਟ ਐਂਡ ਪ੍ਰਾਈਜ਼ ਡਿਸਾਈਡ ਕਰਦੀ ਹੈ, ਠੀਕ ਹੈ। ਇਹ ਕਮਿਸ਼ਨ ਡਿਸਾਈਡ ਕਰਦੀ ਹੈ MSP ਨੂੰ, ਐਂਡ ਇਹਦੇ ਵਿੱਚ ਕੀ ਹੁੰਦਾ, ਇੱਕ ਮਿਨੀਮਮ ਪ੍ਰਾਈਜ਼ ਹੁੰਦਾ ਜਿਹਦੇ 'ਚ ਸੇਫਟੀ ਦਿੱਤੀ ਜਾਂਦੀ ਹੈ ਫਾਰਮਰ ਨੂੰ ਕਿ ਇਸ ਤੋਂ ਘੱਟ ਪ੍ਰਾਈਜ਼ ਨਹੀਂ ਹੋ ਸਕਦਾ, ਮੈਕਸੀਮਮ ਇੰਨਾ ਪ੍ਰਾਈਜ਼ ਜਿਹੜਾ ਵੈ ਡਿਸਾਈਡ ਕੀਤਾ ਜਾਊਗਾ, ਇਸ ਤੋਂ ਵੱਧ ਹੋ ਸਕਦਾ, ਇਸ ਤੋਂ ਘੱਟ ਨਹੀਂ ਹੋ ਸਕਦਾ। ਸੋ ਇੱਕ ਇਹ ਉਹ ਹੁੰਦਾ ਵੈ ਸੇਫ ਪ੍ਰਾਈਜ਼ ਹੁੰਦਾ ਜੋ ਕਿ ਫਾਰਮਰ ਨੂੰ ਦੱਸਿਆ ਜਾਂਦਾ। ਵਿਨੋਇੰਗ ਇਟ ਕਾਲਡ, ਆਪਸ਼ਨਸ ਆਰ ਕਟਿੰਗ ਅ ਕਰੋਪ,
ਟੂ ਸੈਪਰੇਟ ਸਟਰੋ ਐਟਸੈਕਟਰਾ ਫਰੋਮ ਦੀ ਥਰੈਸ਼ਡ ਲੈਂਡ ਟੂ ਥਰੈਸ਼ ਡੀ ਕਟਿੰਗ ਦਾ ਫੋਡਰ ਸੋ ਆਂਸਰ ਇਜ਼ ਬੀ ਟੂ ਸੈਪਰੇਟ ਸਟਰੋ ਐਟਸੈਕਟਰਾ ਫਰੋਮ ਥਰੈਸ਼ਡ ਟੈਂਕ ਦ ਟੂਲ ਯੂਜ਼ਡ ਫਾਰ ਮੇਕਿੰਗ ਡੀਪ ਪਿਟ ਇਨ ਵੁੱਡ ਐਜ ਸੋ ਡਰੋ ਨਾਈਫ ਚੀਜ਼ਲ ਸੋ ਡੀ ਚੀਜ਼ਲ ਇਜ਼ ਦਾ ਰਾਈਟ ਆਂਸਰ ਦ ਮੇਨ ਵਰਕ ਆਫ ਸਕ੍ਰੈਪਰ ਇਜ਼ ਫਾਰ ਕਟਿੰਗ ਦ ਵੁੱਡ ਫਾਰ ਸਕ੍ਰੈਪਿੰਗ ਦ ਵੁੱਡ ਫਾਰ ਸਮੂਦਨਿੰਗ ਦ ਵੁੱਡ ਆਲ ਆਫ ਦ ਅਬਵ ਸੋ ਸੀ ਇਜ਼ ਦਾ ਕਰੈਕਟ ਆਂਸਰ ਫਾਰ ਸਮੂਦਿੰਗ ਦ ਵੁੱਡ ਦ ਟਰਮ ਗ੍ਰੀਨ ਰੈਵੋਲਿਊਸ਼ਨ ਵਾਸ ਕੋਇਨਡ ਬਾਏ ਐੱਮ ਐੱਸ ਸਵਾਮੀਨਾਥਨ ਵਰਗੀਸ ਕੁਰੇਨ ਐੱਮ ਐੱਸ ਸਵਾਮੀਨਾਥਨ ਨੋਰਮਨ ਬਰਲੋਗ ਮਨਮੋਹਨ ਸਿੰਘ ਵਿਲੀਅਮ ਗੋਡ ਸੋ ਇਸ ਦਾ ਆਂਸਰ ਹੈ ਐੱਮ ਐੱਸ ਸਵਾਮੀਨਾਥਨ ਦ ਫਾਦਰ ਆਫ ਓਪਰੇਸ਼ਨ ਫਲੱਡ ਇਜ਼ ਐੱਮ ਐੱਸ ਸਵਾਮੀਨਾਥਨ ਵਰਗੀਸ ਕੁਰੇਨ ਉਮਾ ਕਪਿਲਾ ਅੰਮ੍ਰਿਤਾ ਸੇਨ ਸੋ ਬੀ ਵਰਗੀਸ ਕੁਰੇਨ ਇਜ਼ ਦਾ ਕਰੈਕਟ ਆਂਸਰ ਵਿੱਚ ਇਜ਼ ਮਿਕਸਡ ਫਾਰਮਿੰਗ ਗਰੋਇੰਗ ਆਫ ਸੈਵਰਲ ਕਰੋਪਸ ਇਨ ਅ ਪਲੈਂਡ ਵੇ ਗਰੋਇੰਗ ਰਾਬੀ ਐਜ਼ ਵੈਲ ਐਜ਼ ਖਰੀਫ ਕਰੋਪਸ ਗਰੋਇੰਗ ਸੈਵਰਲ ਕਰੋਪਸ ਐਂਡ ਆਲਸੋ ਰੀਅਰਿੰਗ ਗਰੋਇੰਗ ਆਫ ਫਰੂਟਸ ਐਜ਼ ਵੈਲ ਐਜ਼ ਵੈਜੀਟੇਬਲਸ ਸੋ ਸੀ ਇਜ਼ ਦਾ ਕਰੈਕਟ ਆਂਸਰ ਦ ਸੈਂਟੀਫਿਕ ਸਟੱਡੀ ਆਫ ਸੋਇਲ ਅਰਥ ਸਟੱਡੀ ਸੋਇਲ ਸਾਇੰਸ ਪੈਡੋਲੋਜੀ ਸੋਇਲ ਕੈਮਿਸਟਰੀ ਪੈਡੋਲੋਜੀ ਇਹ ਵੀ ਆਪਾਂ ਡਿਸਕਸ ਕਰ ਚੁੱਕੇ ਹਾਂ ਇੰਪੋਰਟੈਂਟ ਟਰਮਸ ਵਾਲੀ ਵੀਡੀਓ ਦੇ ਵਿੱਚ ਪ੍ਰਭਾਤ ਇਜ਼ ਐਨ ਅਰਲੀ ਸ਼ੋਟ ਡਿਊਰਿੰਗ ਵਰਾਇਟੀ ਆਫ ਰੈੱਡ ਗ੍ਰਾਮ ਵੀਟ ਮੇਜ਼ ਰਾਈਸ ਸੋ ਇਹ ਰੈੱਡ ਗ੍ਰਾਮ ਇਜ਼ ਦਾ ਰਾਈਟ ਆਂਸਰ ਕੈਮੀਕਲ ਵਿਚ ਇਜ਼ ਯੂਜ਼ ਫੋਰ ਕੰਟਰੋਲਿੰਗ ਦਾ ਮਾਈਟਸ ਇਜ਼ ਨੋਨ ਐਜ਼ ਫੰਗੀਸਾਈਡਸ ਮੈਮਾਟੀਸਾਈਡਸ ਐਕਰਾਸਾਈਡਸ ਇਨਸੈਕਟੀਸਾਈਡਸ ਸੋ ਬੀ ਮੈਮਾਟੀਸਾਈਡਸ ਇਜ਼ ਦਾ ਰਾਈਟ ਆਂਸਰ ਡੈਮੇਜਿੰਗ ਸਟੇਜ ਆਫ ਪੋਟੈਟੋ ਟਿਊਬਰ ਮੰਥ ਇਜ਼ ਅਡਲਟ ਪਿਊਪਾ ਲਾਰਵਾ ਆਲ ਆਫ ਦੀਸ ਸੋ ਸੀ ਲਾਰਵਾ ਇਜ਼ ਦਾ ਰਾਈਟ ਆਂਸਰ ਵਿਚ ਆਫ ਦਾ ਫੋਲੋਇੰਗ ਇਜ਼ ਅ ਕੰਪਲੈਕਸ ਫਰਟੀਲਾਈਜ਼ਰ ਆਪਸ਼ਨਸ ਆਰ ਐਮੋਨੀਅਮ ਸਲਫੇਟ ਨਾਈਟ੍ਰੇਟ ਸਿੰਗਲ ਸੁਪਰ ਫੋਸਫੇਟ ਸੀ ਐਮੋਨੀਅਮ ਫੋਸਫੇਟ ਡੀ ਕੈਲਸ਼ੀਅਮ ਅਮੋਨੀਅਮ ਨਾਈਟ੍ਰੇਟ ਸੋ ਸੀ ਐਮੋਨੀਅਮ ਫੋਸਫੇਟ ਇਜ਼ ਦਾ ਰਾਈਟ ਆਂਸਰ ਡ੍ਰਿਪ ਇਰੀਗੇਸ਼ਨ ਇਜ਼ ਯੂਸਫੁਲ ਇਨ ਵਿਚ ਰੀਜਨ ਹਿਊਮਿਡ ਡਰਾਈ ਹਾਈ ਰੇਨਫੋਲ ਨਨ ਆਫ ਦੀਸ ਸੋ ਬੀ ਡਰਾਈ ਇਜ਼ ਦਾ ਰਾਈਟ ਆਂਸਰ ਐਮੰਗ ਦਾ ਫੋਲੋਇੰਗ ਕਰੋਪ ਰੋਟੇਸ਼ਨਸ ਵਿਚ ਇਜ਼ ਗੁੱਡ ਫੋਰ ਇਨਕਰੀਜ਼ਿੰਗ ਸੋਇਲ ਨਿਊਟ੍ਰੀਐਂਟ ਸਟੇਟਸ ਰਾਈਸ ਵੀਟ ਗਰਾਊਂਡਨਟ ਵੀਟ ਪਰਲ ਮਿਲਟ ਵੀਟ ਸੋਰਗਮ ਵੀਟ ਸੋ ਬੀ ਗਰਾਊਂਡਨਟ ਵੀਟ ਇਜ਼ ਦਾ ਰਾਈਟ ਆਂਸਰ ਫੋਰ ਵਾਟਰ ਲੋਕਡ ਰਾਈਸ ਕਲਟੀਵੇਸ਼ਨ ਦਾ ਫਰਟੀਲਾਈਜ਼ਰ ਦੈਟ ਮੇ ਬੀ ਅਵੋਇਡਡ ਇਜ਼ ਸੋਡੀਅਮ ਨਾਈਟ੍ਰੇਟ ਯੂਰੀਆ ਐਮੋਨੀਅਮ ਕਲੋਰਾਈਡ ਨਨ ਆਫ ਦੀਸ ਸੋ ਨਨ ਆਫ ਦੀਸ ਬਾਇਓ ਫਰਟੀਲਾਈਜ਼ਰਸ ਆਰ ਔਰਗੈਨਿਕ ਮੈਨਿਊਰਸ ਗ੍ਰੀਨ ਮੈਨਿਊਰਸ ਕਲਚਰ ਆਫ ਮਾਈਕਰੋ ਔਰਗੈਨਿਜ਼ਮਸ ਨਨ ਆਫ ਦੀਸ ਸੋ ਸੀ ਕਲਚਰ ਆਫ ਮਾਈਕਰੋ ਔਰਗੈਨਿਜ਼ਮਸ ਚੰਚਲ ਇਜ਼ ਏ ਵਰਾਇਟੀ ਆਫ ਬ੍ਰਿੰਜਲ ਟੋਮੈਟੋ ਚਿੱਲੀ ਕੈਪਸੀਕਮ ਸੋ ਸੀ ਚਿੱਲੀ ਇਜ਼ ਦਾ ਰਾਈਟ ਆਂਸਰ ਐਨੀਮੋਮੀਟਰ ਮੈਜਰਸ ਵਿੰਡ ਡਾਇਰੈਕਸ਼ਨ ਰਿਲੇਟਿਵ ਹਿਊਮਿਡਿਟੀ ਨੈੱਟ ਰੇਡੀਏਸ਼ਨ ਵਿੰਡ ਵਿਲੋਸਟੀ ਡੀ ਵਿੰਡ ਵਿਲੋਸਟੀ ਇਜ਼ ਦਾ ਰਾਈਟ ਆਂਸਰ ਮੈਸਟੀਟਿਸ ਇਜ਼ ਅ ਡਿਜ਼ੀਜ਼ ਆਫ ਵਿਚ ਔਰਗਨ ਯੂਟਰਸ ਹਾਰਟ ਉਡਰ ਲੰਗ ਸੋ ਸੀ ਉਡਰ ਇਜ਼ ਦਾ ਕਰੈਕਟ ਆਂਸਰ ਟੋਡਾ ਇਜ਼ ਬਰੀਡ ਆਫ ਕੈਟਲ ਗੋਟ ਬਫਲੋ ਸ਼ੀਪ ਸੋ ਸੀ ਬਫਲੋ ਇਜ਼ ਦਾ ਰਾਈਟ ਆਂਸਰ ਮੈਸਟੀਟਿਸ ਇਜ਼ ਇਨ ਐਨੀਮਲਸ ਇਜ਼ ਡਿਊ ਟੂ ਏ ਵਾਰਮਸ ਬੀ ਵਾਇਰਸ ਐਂਡ ਵਾਰਮਸ ਸੀ ਫੰਗਾਈ ਐਂਡ ਡਰਾਈ ਹੈਂਡ ਮਿਲਕਿੰਗ ਡੀ ਬੈਕਟੀਰੀਆ ਐਂਡ ਵਾਇਰਸ ਸੋ ਡੀ ਬੈਕਟੀਰੀਆ ਐਂਡ ਵਾਇਰਸ ਇਜ਼ ਦਾ ਰਾਈਟ ਆਂਸਰ ਵਿਚ ਇਜ਼ ਦ ਮੋਸਟ ਵਾਈਡਲੀ ਡਿਸਟ੍ਰੀਬਿਊਟਿਡ ਐਂਡ ਕਮਰਸ਼ਲੀ ਰੀਅਰਡ ਹਨੀ ਬੀ ਸਪੀਸ਼ੀਜ਼ ਇਨ ਦ ਵਰਲਡ ਐਪਿਸ ਫਲੋਰੀਆ ਐਪਿਸ ਡੋਰਸਟਾ ਐਪਿਸ ਸੇਰੇਨਾ ਐਪਿਸ ਮੈਲੀਫੇਰੀਆ ਸੋ ਡੀ ਐਪਿਸ ਮੈਲੀਫੇਰਾ ਇਜ਼ ਦਾ ਰਾਈਟ ਆਂਸਰ ਵਿਚ ਵਰਾਇਟੀ ਆਫ ਬਾਰਲੇ ਇਜ਼ ਨੋਟ ਫੋਰ ਮਾਲਟ ਪਰਪਸ ਪ੍ਰਗਤੀ ਗੀਤਾਂਜਲੀ ਰਿਤੰਭਰਾ ਡੀ ਐੱਲ ਸੋ ਇਸ ਦਾ ਆਂਸਰ ਹੋ ਜਾਏਗਾ ਪੀ ਗੀਤਾਂਜਲੀ ਰਾਈਟ ਆਂਸਰ ਵਿਚ ਪੀ ਐੱਚ ਰੇਂਜ ਇਜ਼ ਨੋਟ ਸੁਟੇਬਲ ਟੂ ਗਰੋ ਦਾ ਕਰੋਪ ਓਟਸ 5-7.5 ਪੀ ਐੱਚ ਕੋਟਨ 6-7.5 ਪੀ ਐੱਚ ਬੀਨ 6-8 ਪੀ ਐੱਚ ਪੋਟੈਟੋ 4.5-6.5 ਪੀ ਐੱਚ ਸੋ ਡੀ ਪੋਟੈਟੋ ਦ ਆਈਡੀਅਲ ਟੈਂਪਰੇਚਰ ਫੋਰ ਮੋਸਟ ਆਫ ਦ ਕਲਟੀਵੇਬਲ ਕਰੋਪਸ 30-50, 15-40 ਡਿਗਰੀ ਸੈਲਸੀਅਸ ਸੀ 35-40 ਡਿਗਰੀ ਸੈਲਸੀਅਸ ਡੀ 45-55 ਡਿਗਰੀ ਸੈਲਸੀਅਸ ਸੋ ਬੀ ਇਜ਼ ਦਾ ਕਰੈਕਟ ਆਂਸਰ ਵਟ ਇਜ਼ ਦ ਐਵਰੇਜ ਐਨੂਅਲ ਪ੍ਰੋਡਕਸ਼ਨ ਆਫ ਯੂਰੋਪੀਅਨ ਵਰਾਇਟੀ ਆਫ ਹਨੀ ਬੀ ਕਲੋਨੀ ਏ 14 ਕੇ ਜੀ ਸੀ ਬੀ 16 ਕੇ ਜੀ ਸੀ 10 ਕੇ ਜੀ ਡੀ 8 ਕੇ ਜੀ
ਸੋ ਸੀ 10 ਕੇਜੀ ਇਜ਼ ਦਾ ਰਾਈਟ ਆਨਸਰ ਵਟ ਇਜ਼ ਅ ਸਿਮਟਮ ਆਫ ਖੈਰਾ ਡਿਜ਼ੀਜ਼ ਡਾਰਕ ਗ੍ਰੇ ਕਲਰ ਸਪੋਟਸ ਔਨ ਲੀਵਸ ਐਡਵਰਸ ਇਫੈਕਟ ਔਨ ਰੂਟ ਗਰੋਥ ਮੋਰ ਡਿਜ਼ੀਜ਼ ਸਟੋਪ ਦੀ ਕਰੋਪ ਗਰੋਥ ਸਟੈਮ ਆਫ ਪਲਾਂਟਸ ਟਰਨ ਐਂਡ ਫਾਲ ਡਾਊਨ ਸੋ ਇਹ ਡਾਰਕ ਗ੍ਰੇ ਕਲਰ ਸਪੋਟਸ ਲੀਵਸ ਇਜ਼ ਦਾ ਕਰੈਕਟ ਆਨਸਰ ਪ੍ਰਿੰਸੀਪਲ ਸੀਰੀਅਲ ਕਰੋਪ ਆਫ ਇੰਡੀਆ A wheat, B rice, C barley, D sorghum. So B rice is the correct answer. Waterlogging of soil makes it physiologically dry because. So options are A. This condition does not allow the capillary force to work. B. This condition does not allow the oxygen to enter the soil. C. Both A and B. D. None of these. So is the answer ho jayega? B. This condition does not allow oxygen to enter the soil. Which of the following is an example of a week of rabi season that infest wheat crop? Chenopodium, motha, jangli jowar, none of these. So A, Chenopodium is the right answer. Aims of plant breeding are to produce disease-free varieties, high-yielding varieties, early maturing varieties, all of the above. So D, all of the above is the right answer. So thonu je video achhi lagi hai innu ਲਾਈਕ ਕਰਨਾ ਨਾ ਭੁੱਲੋ ਕਮੈਂਟ ਕਰਕੇ ਜ਼ਰੂਰ ਦੱਸੋ ਐਂਡ ਸ਼ੇਅਰ ਜ਼ਰੂਰ ਕਰੋ ਥੈਂਕ ਯੂ